ਸਤਿ ਸ਼੍ਰੀ ਅਕਾਲ ਬੱਚਿਓ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਲਾਸ 7th ਦਾ ਚੈਪਟਰ 2 ਫ੍ਰੈਕਸ਼ਨਸ ਐਂਡ ਡੈਸੀਮਲਸ ਦੀ ਐਕਸਰਸਾਈਜ਼ 2.2 ਕਰਨ ਜਾ ਰਹੇ ਹਾਂ। ਫਸਟ ਕੁਐਸਚਨ ਹੈ ਫਾਈਂਡ 1/3 ਆਫ ਦਾ ਫੋਲੋਇੰਗ ਫ੍ਰੈਕਸ਼ਨ। ਆਪਾਂ ਜਿਹੜੇ ਨੀਚੇ ਫ੍ਰੈਕਸ਼ਨ ਗਿਵਨ ਹੈ ਉਹਦਾ 1/3 ਫਾਈਂਡ ਕਰਨਾ, ਤਾਂ ਕਿਵੇਂ ਕਰਾਂਗੇ? ਜਿਹੜੀ ਫ੍ਰੈਕਸ਼ਨ ਗਿਵਨ ਹੈ ਉਹਦੇ 1/3 ਦੇ ਨਾਲ ਕੀ ਕਰਾਂਗੇ? ਮਲਟੀਪਲਾਈ। 1/5 ਗਿਵਨ ਹੈ 1/3 ਨਾਲ ਮਲਟੀਪਲਾਈ, ਤਾਂ ਇਹ ਤਾਂ 1/3 ਕੀ ਆਣਾ? 1/15। ਐਵੇਂ 2/7 ਦਾ 1/3 ਕੀ ਆਣਾ? 2/7 ਨੂੰ 1/3 ਨਾਲ ਮਲਟੀਪਲਾਈ, 2 1 ਦਾ 2, 7 3 ਦਾ 21, 3/2 ਦਾ 1/3, 3/3 to the 6। ਸੈਕਿੰਡ ਪਾਰਟ ਹੈ ਜੀ ਫਾਈਂਡ 3/4 ਆਫ ਦਾ ਫੋਲੋਇੰਗ ਫ੍ਰੈਕਸ਼ਨ। 2/9 ਦਾ 3/4 ਫਾਈਂਡ ਕਰਾਂਗੇ, 2/9 ਨੂੰ 3/4 ਨਾਲ ਮਲਟੀਪਲਾਈ, 3 1 ਦਾ 3, 3 3 ਦਾ 9, 2 1 ਦਾ 2, 2 2 ਦਾ 4, ਬਚਿਆ ਕਿ ਸਾਡੇ ਕੋਲ 1/6। ਐਵੇਂ 4/7 ਦਾ 3/4, 4 ਨਾਲ 4 ਕੈਂਸਲ, ਕਿੰਨਾ ਆ ਗਿਆ? 3/7। 8/3 ਮਲਟੀਪਲਾਈ 3/4, 3 ਨਾਲ 3 ਕੈਂਸਲ, 2 4 ਨਾਲ 8 ਕੈਂਸਲ, ਕਿੰਨਾ ਬਚਿਆ? 2। ਠੀਕ ਹੈ ਜੀ। ਨੈਕਸਟ ਹੈ ਜੀ ਮਲਟੀਪਲਾਈ ਦਾ ਫ੍ਰੈਕਸ਼ਨ ਐਂਡ ਰਿਡਿਊਸ ਇਟ ਟੂ ਦਾ ਲੋਐਸਟ ਫਾਰਮ। ਇਹਨਾਂ ਨੂੰ ਮਲਟੀਪਲਾਈ ਕਰੋ ਤੇ ਰਿਡਿਊਸ ਫਾਰਮ ਦੇ ਵਿੱਚ, ਲੋਐਸਟ ਫਾਰਮ ਦੇ ਵਿੱਚ ਲਿਖਣਾ ਪਿਆ। 7 ਨਾਲ 7 ਕੈਂਸਲ, ਹੋਰ ਕੈਂਸਲ ਹੋ ਰਿਹਾ ਨਹੀਂ, ਤਾਂ ਆਂਸਰ ਕਿੰਨਾ ਆ ਗਿਆ? 2/9। 3 1 ਦਾ 3, 3 5 ਦਾ 15, 5 1 ਦਾ 5 over 8 1 ਦਾ 8, 3 1 ਦਾ 3, 9 3 ਦਾ 27, 3 3 ਦਾ 9, 4 3 ਦਾ 12, ਕਿੰਨਾ ਆ ਗਿਆ? 4/9 3 ਦਾ 27। ਇੱਧਰ 2 1 ਦਾ 2, 2 2 ਦਾ 4, ਹੋਰ ਕੈਂਸਲ ਹੋ ਰਿਹਾ, 2 1 ਦਾ 2, 3 2 ਦਾ 6, ਤਾਂ ਆਂਸਰ ਕਿੰਨਾ ਆ ਗਿਆ? 3/5। ਨੈਕਸਟ ਹੈ ਜੀ 81/100 ਮਲਟੀਪਲਾਈ 6/7। 3 ਤੇ ਕੈਂਸਲ ਹੋ ਰਿਹਾ, ਇਹ ਕਿੰਨੇ ਤੇ ਕੈਂਸਲ ਹੋ ਰਿਹਾ? 5 ਤੇ। ਹੋਰ ਕੈਂਸਲ ਹੋ ਰਿਹਾ ਕੋਈ? ਨਹੀਂ। 81 3 ਦਾ 243 over 15 to 7, 350। 5 ਨਾਲ 5 ਕੈਂਸਲ ਹੋ ਰਿਹਾ, 3 1 ਦਾ 3, 9 3 ਦਾ 27, ਕਿੰਨਾ ਬਚ ਗਿਆ ਸਾਡੇ ਕੋਲ? 1/9। ਕਲੀਅਰ ਹੈ ਸਭ ਨੂੰ? ਨੈਕਸਟ ਹੈ ਜੀ ਕੁਐਸਚਨ ਨੰਬਰ 3। ਇਹਨੂੰ ਮੈਂ ਕੀ ਲਿਖ ਸਕਦਾ? 3/2 ਮਲਟੀਪਲਾਈ 5 3 ਦਾ 15 plus 1, 16/3, 3 ਨਾਲ 3 ਕੈਂਸਲ, 1 ਤੇ 8 ਤੇ ਕੈਂਸਲ, ਤੇ ਕਿੰਨਾ ਆਂਸਰ ਆ ਗਿਆ ਸਾਡੇ ਕੋਲ? 8। ਇਹਨੂੰ ਕੀ ਲਿਖ ਸਕਦੇ? 1/7 ਮਲਟੀਪਲਾਈ 5 3 ਦਾ 15 2 17/3, ਕੈਂਸਲ ਹੋ ਰਿਹਾ ਨਹੀਂ ਆ, 17/21 ਕੀ ਆ ਗਿਆ ਸਾਡੇ ਕੋਲ ਇਹਦਾ ਆਂਸਰ? 6 2 ਦਾ 12 into 5, 17/6 ਮਲਟੀਪਲਾਈ 4, 2 1 ਦਾ 2, 2 2 ਦਾ 4, 3 2 ਦਾ 6, ਕਿੰਨਾ ਗਿਆ? 34/3। ਮੈਂ ਇਹਨਾਂ ਮਿਕਸ ਫ੍ਰੈਕਸ਼ਨ ਚੇਂਜ ਕਰੋ, 4 3 ਦਾ 12 plus 1, 13/3 ਮਲਟੀਪਲਾਈ 9 4 ਦਾ 36 plus 1, 37/4। ਠੀਕ ਹੈ ਜੀ। ਇਹਦੇ ਤੁਸੀਂ ਮਲਟੀਪਲਾਈ ਕਰਕੇ ਲਿਖੋਗੇ 13 ਨੂੰ 37 ਨਾਲ, ਨੀਚੇ ਕਿੰਨਾ ਆਣਾ? 4 3 ਦਾ 12, ਇਹ ਮਲਟੀਪਲਾਈ ਲਿਖੋਗੇ ਤਾਂ ਇਹਦਾ ਕੀ ਆਏਗਾ ਸਾਡੇ ਕੋਲ ਆਂਸਰ? ਇਹਨੂੰ ਕੀ ਲਿਖ ਸਕਦੇ? 3 2 ਦਾ 6 2 ਦਾ 12/3 ਮਲਟੀਪਲਾਈ 8 3 ਦਾ 24 plus 5, 29/8, 4 3 ਦਾ 12, 4 2 ਦਾ 8, 3 ਨਾਲ 3 ਕੈਂਸਲ, ਕਿੰਨਾ ਆ ਗਿਆ? 29/8।
2, 5 3 ਦਾ 15 plus 1, 16 by 5, multiply 4 to the 8 plus 1, 9 by 4, cancel हो गया, 4 1 ਦਾ 4 4 ਦਾ 16, 9 4 ਦਾ 36 over 5, ठीक है जी। Which fraction is greater in the following fraction? 3 by 2 of 2 by 7 and 5 by 2 of 3 by 8। इन्हों किमें सोल्व करांगे ਆਪਾਂ। फर्स्ट क्वेश्चन है 3 by 2 of 2 by 7, ਇਹਦਾ ਕਿੰਨਾ ਆਣਾ 3 by 2 multiply 2 by 7, 2 ਨਾਲ 2 कैंसल, कितनी फ्रैक्शन आ गई ਸਾਡੇ ਕੋਲ 3 by 7। ਇਹਦਾ 5 by 2 multiply 3 by 8, ਇਹ ਕਿੰਨਾ ਦਾ 5 3 ਦਾ 15 over 16, ਇੱਕ ਕਿੰਨੀ ਆ ਗਈ 3 by 7, ਇੱਧਰ ਕਿੰਨੀ ਆਈ 15 by 16। ਕੀ ਕਰਨਾ ਪੈਣਾ ਸਾਨੂੰ, ਇਹਦਾ ਡਿਨੋਮੀਨੇਟਰ ਸੇਮ ਕਰਨਾ ਪੈਣਾ, ਤਾਂ ਹੀ ਆਪਾਂ ਪਤਾ ਕਰ ਸਕਦੇ ਕਿਹੜੀ ਵੱਡੀ ਹੈ ਤੇ ਕਿਹੜੀ ਛੋਟੀ। ਕੀ ਕਰਾਂਗੇ 3 by 7 ਨੂੰ 16 ਨਾਲ ਮਲਟੀਪਲਾਈ, ਇੱਧਰ ਵੀ ਤੇ ਇੱਧਰ 5 by 16 ਨੂੰ ਕਿੰਨਾ ਮਲਟੀਪਲਾਈ 7 ਨਾਲ, ਠੀਕ ਹੈ ਜੀ। ਕਿੰਨਾ ਗਿਆ ਮਲਟੀਪਲਾਈ ਕਰਕੇ ਸਾਡੇ ਕੋਲ 48 by 112 ਤੇ ਕਿੰਨਾ ਗਿਆ 105 by 112। ਹੁਣ ਦੇਖੋ ਕਿਹੜੀ ਵੱਡੀ ਆ 105, ਇਹਦਾ ਮਤਲਬ ਫ੍ਰੈਕਸ਼ਨ ਕਿਹੜੀ ਵੱਡੀ ਹੋ ਗਈ ਸਾਡੇ ਕੋਲ, ਕਿਹੜੀ ਫ੍ਰੈਕਸ਼ਨ ਸੀ ਇਹ 5 by 2 of 3 by 8 is greater, ठीक है जी। एम सेकंड पार्ट है 1 by 2 of 6 by 5, 1 by 2 multiply 6 by 5, 1 by 3 of 4 by multiply 4 by 5, कैंसिल हो गया, कितना आ गया 3 by 5, इधर कितना आ गया 4 by 15, ਉਹਦਾ ਡਿਨੋਮੀਨੇਟਰ ਕਿੰਨਾ ਹੈ 15, ਇਹਦਾ ਡਿਨੋਮੀਨੇਟਰ ਕਿੰਨਾ ਹੈ ਸਾਡੇ ਕੋਲ 5। ਇਹਦਾ ਡਿਨੋਮੀਨੇਟਰ ਮੈਂ 15 ਬਣਾ ਸਕਦਾ, ਬਿਲਕੁਲ ਬਣਾ ਸਕਦਾ, ਜਦੋਂ ਮੈਂ 3 ਨਾਲ ਇਹਨੂੰ ਕੀ ਕਰਦਾ ਮਲਟੀਪਲਾਈ, ਕਿੰਨਾ ਆ ਗਿਆ ਸਾਡੇ ਕੋਲ 9 by 15, ਇੱਧਰ ਕਿੰਨਾ ਹੈ 4 by 15, ਤੇ ਕਿਹੜੀ ਫ੍ਰੈਕਸ਼ਨ ਵੱਡੀ ਆ ਗਈ 9 by 15। ਇਹਦਾ ਮਤਲਬ 1 by 2 of 6 by 5 is greater। नेक्स्ट क्वेश्चन है जी, if the speed of a car is 1051 by 3 किलोमीटर पर आवर, साढ़े कार की स्पीड गिवन है, कितनी गिवन है 1051 by 3, इनू किवें लिख सकदा 1051 by 3 ਨੂੰ ਮੈਂ ਕੀ ਲਿਖ ਸਕਦਾ 105 ਨੂੰ 3 ਨਾਲ ਮਲਟੀਪਲਾਈ ਕੀਤਾ 315 plus 1 316 by 3 किलोमीटर पर आवर, ਤੇ distance covered by in ਤੇ ਟਾਈਮ ਗਿਵਨ ਆ ਸਾਡੇ ਕੋਲ 3 2 by 3, ਕਿੰਨਾ 3 3 ਦਾ 9 2 11 by 3 ਆ। ਫਾਈਂਡ ਕੀ ਕਰਨਾ ਆਪਾਂ डिस्टेंस की ਹੁੰਦਾ ਸਾਡੇ ਕੋਲ स्पीड मल्टीप्लाई टाइम, स्पीड कितनी गिवन है ਸਾਡੇ ਕੋਲ 316 by 3 ਤੇ टाइम कितना गिवन है 11 by 3, ਤੇ ਸਾਰੇ ਦੋਨਾਂ ਨੂੰ ਮਲਟੀਪਲਾਈ ਕਰਾਂਗੇ ਕਿੰਨਾ ਆਣਾ ਸਾਡੇ ਕੋਲ 316 ਨੂੰ 11 ਨਾਲ ਮਲਟੀਪਲਾਈ ਕੀਤਾ 316 6743, कितना गया 3476 by 9 किलोमीटर की आ गया साढ़े कोल डिस्टेंस। तो मतलब कार ने कितना डिस्टेंस कवर किया 3476 by 9। सेकंड क्वेश्चन, द लेंथ ऑफ रेक्टेंगुलर प्लॉट ऑफ लैंड इज 29 3 by 7, लेंथ गिवन है साढ़े कोल रेक्टेंगुलर प्लॉट दी 29 3 by 7 मीटर, इन्हें मैं की लिख सकता 29 3 by 7, 29 7 ਨਾਲ ਮਲਟੀਪਲਾਈ ਕੀਤਾ 203 plus 3 206 by 7 मीटर। एमिंग ब्रेथ गिवन है ਸਾਡੇ ਕੋਲ 12 8 by 11 मीटर, इन्हें मैं की लिख सकता 12 ਨੂੰ 11 ਨਾਲ ਮਲਟੀਪਲਾਈ ਕੀਤਾ
प्लस 8 कितना आ गया 140/11 मीटर। फाइंड द एरिया। एरिया ऑफ रैक्टेंगल की होंदा साडे कोल लेंथ मल्टीप्लाई विड्थ। ठीक है जी, लेंथ कितनी गिवन है साडे कोल 206/7 मल्टीप्लाई विड्थ है 140/11। ठीक है जी, 7 1 7 7 2 40 कितना आ गया 20। 20 ने इधर मल्टीप्लाई किया कितना आ गया साडे कोल 6 2 12 40/11 मीटर स्क्वायर। If a cloth cost rupees 121/4 per meter, cost of cloth कितनी है 121/4 मीटर। ठीक है जी, इन चेंज करके लिख सकते 120 ਨੂੰ 4 ਨਾਲ ਮਲਟੀਪਲਾਈ ਕੀਤਾ 480 + 1 481/4 मीटर। फाइंड द cost of 4/1/3 मीटर। the cost of 4/1/3 मीटर ਦੀ ਕਿੰਨੀ ਹੈ ਨਹੀਂ ਜਿੰਨੀ ਉਹਦੀ ਕੋਸਟ ਸੀ ਉਹਨੂੰ ਕਿੰਨਾ ਮਲਟੀਪਲਾਈ ਕਰ ਦੇਣਾ 4/1/3 मीटर ਨਾਲ। ਇਹਨੂੰ ਵੀ ਚੇਂਜ ਕਰ ਲਓ 481/4 ਮਲਟੀਪਲਾਈ 4 3 12 + 1 13/3 कैंसल हो रहा नहीं हो रहा 481 ਨੂੰ 13 ਨਾਲ ਮਲਟੀਪਲਾਈ ਕਰੋ ਸਾਡੇ ਕੋਲ ਆਨਸਰ ਆਣਾ 6253/4 मीटर। ठीक है जी, अगर क्लोथ की कोस्ट 12/1/4 पर मीटर है तो 4/1/3 मीटर क्लोथ की कोस्ट कितनी होनी साढ़े को 6253/12 मीटर। ठीक है जी, क्लियर है जी सब नूं।